गुंडागर्दी करते उत्थे दिल्ली विच गुंडे जिहड़े आउंदे RSS दे जां BJP दे सारे अपना बचाव रखियो। वाहिगुरू जी का खालसा वाहिगुरू फतेह। वी गॉट फ्लड प्रिवेंशन वर्क गोइंग ऑन हियर। वी इन द UK इन Slough एंड पीपल आर वर्किंग टुगेदर टू रिड्यूस the flood risk. Everyone's working together. Khalsa Aid is helping the locals. The locals are amazing. They're doing an amazing job. Everyone is here to sandbag. ਇੱਥੇ ਹੁਣ ਇੱਥੇ ਇੱਕ ਅਸੀਂ UK ਵਿੱਚ ਹਾਂ। ਕਾਫ਼ੀ ਮੀਂਹ ਕਾਫ਼ੀ ਬਾਰਿਸ਼ ਪਈ ਆ ਅਤੇ ਆਲੇ ਦੁਆਲੇ ਜਿਹੜੇ ਥੋੜ੍ਹਾ ਪਾਣੀ ਖੜ੍ਹਾ ਹੋ ਗਿਆ ਅਤੇ ਇੱਥੇ ਮੇਰਾ ਖਿਆਲ ਹੜ੍ਹ ਆ ਸਕਦਾ। ਸੋ ਸਾਨੂੰ ਫੋਨ ਆਇਆ ਸੀ, ਟੈਲੀਫੋਨ ਪਈ, ਸਾਡੀ ਮਦਦ ਕਰੋ। ਪਹਿਲਾਂ ਵੀ ਅਸੀਂ ਦੋ ਤਿੰਨ ਵਾਰ ਇੱਥੇ ਮਦਦ ਕੀਤੀ ਆ। ਇਹ ਜਿਹੜੇ ਇੱਥੇ ਲੋਕਲ ਕਮਿਊਨਿਟੀ ਆ UK ਵਿੱਚ ਹੀਥਰੋ ਏਅਰਪੋਰਟ ਦੇਖੋ, ਉਹਨਾਂ ਨੂੰ ਸੈਂਡ ਬੈਗ ਜਿੱਦਾਂ ਰੇਤਾ ਦੇ ਖਾਲੀ ਬੈਗ ਚਾਹੀਦੀ ਸੀ, ਰੇਤਾ ਚਾਹੀਦੀ ਸੀਗੀ। ਸੋ ਸਾਡੇ ਸਿੰਘਾਂ ਦੀ ਕੰਪਨੀ ਨੇ ਰੇਤਾ ਸਿੱਟ ਦਿੱਤੀ, ਅਸੀਂ ਪ੍ਰੋਵਾਈਡ ਲਿਆ ਕਰ ਦਿੱਤੀ ਅਤੇ ਨਾਲ ਹੀ ਜਿਹੜੀਆਂ ਰੇਤਾ ਦੇ ਬੈਗ ਅਸੀਂ ਲਿਆਉਂਦੇ ਖਾਲਸਾ ਵਾਲਿਆਂ ਦੇ, ਸਾਡੇ ਨਾਲ ਸਾਡੇ ਸੇਵਾਦਾਰ ਲੱਗੇ ਹੋ ਆ ਅਤੇ ਲੋਕਲ ਜਿਹੜੇ ਇੱਥੇ ਦੇ ਬੰਦੇ ਰਹਿੰਦੇ ਰੋਡ ਦੇ ਵਿੱਚ ਆਲੇ ਦੁਆਲੇ, ਉਹ ਵੀ ਰੇਤਾ ਆਪਣੇ ਘਰ ਲੈ ਕੇ ਜਾ ਰਹੇ, ਸੈਂਡ ਬੈਗਸ ਭੇਜੇ। ਮੀਂਹ ਮੁੜ ਕੇ ਫੇਰ ਪੈ ਗਿਆ, ਜਿਹਦੇ ਹੜ੍ਹ ਆ ਗਿਆ ਆਪਣੇ ਘਰ ਬਚਾ ਸਕਦੇ ਆ। ਸੋ ਸਾਡੀ ਸੇਵਾ ਸਾਰੀ ਦੁਨੀਆ ਚੱਲ ਰਹੀ ਆ, ਇਕੱਲੀ ਇੱਧਰ ਅਫਰੀਕਾ, ਪੰਜਾਬ, ਦਿੱਲੀ, ਏਸ਼ੀਆ, ਯੂਰਪ, ਸਾਰੇ ਪਾਸੇ ਜਿੱਥੇ ਵੀ ਲੋੜ ਆ ਖਾਲਸਾ ਖੜ੍ਹੇ ਆ। ਅੱਜ ਸਾਰੀਆਂ ਟੀਮਾਂ ਇੱਥੇ ਸਾਡੀਆਂ ਕਮਿਊਨਿਟੀਆਂ ਇਕੱਠੀਆਂ ਕੰਮ ਕਰ ਰਹੀਆਂ, ਕਿਉਂਕਿ ਸਾਰਿਆਂ ਨੂੰ ਪਤਾ ਪਈ ਜਦੋਂ ਜਦੋਂ ਲੋੜ ਪੈਂਦੀ ਇੱਥੇ ਕੋਈ ਚੀਜ਼ ਦੀ UK ਵਿੱਚ ਵੀ, ਭਾਈ ਖਾਲਸਾ ਏਡ ਨਾਲੋਂ ਦੇ ਖੜ੍ਹੇ ਹੋਊਗੇ। ਇਹ ਕਹਿ ਲਓ ਭਾਈ ਇੱਕ ਦੂਜੇ ਦਾ ਪਿਆਰ ਅਤੇ ਸਤਿਕਾਰ ਆ। ਸਾਨੂੰ ਬਸ ਇੱਕ ਹੀ ਇਹਨਾਂ ਦੀ ਦੋ ਤਿੰਨ ਵਾਰੀ ਪਹਿਲਾਂ ਮਦਦ ਕੀਤੀ ਇੱਥੇ ਅਤੇ ਹੁਣ ਫਿਰ ਅੱਜ ਫੋਨ ਆ ਗਿਆ ਸੀ ਭਾਈ ਇੱਥੇ ਹੜ੍ਹ ਆਉਣ ਲੱਗਾ ਅਤੇ ਪਾਣੀ ਖੜ੍ਹਾ ਆ ਅਤੇ ਜੇ ਪਾਣੀ ਜ਼ਿਆਦਾ ਘਰਾਂ 'ਚ ਆ ਗਿਆ ਤਾਂ ਨੁਕਸਾਨ ਹੋਣਾ। ਹੁਣ ਇਹ ਸੈਂਡ ਬੈਗ ਜਿਹੜੇ ਆ ਆਪਣੇ ਘਰ ਲੈ ਕੇ ਜਾਊਗੇ ਆਪਣੇ ਘਰ ਬਚਾਉਣ ਨੂੰ। ਬੱਚੇ ਵੀ ਆਇਓ ਆ ਹੈਲਪ ਕਰਨ ਸਾਰੇ, ਜਿੱਦਾਂ ਹੁਣ ਆਪਣੇ ਤਾਂ ਦੂਜਿਆਂ ਦੇ ਘਰ ਬਚਾਉਣੇ ਅਤੇ ਖਾਲਸਾ ਏਡ ਇਹਨਾਂ ਦੀ ਮਦਦ ਕਰ ਰਹੀ ਆ। ਸੈਂਡ ਬੈਗ ਲਿਆ ਕੇ, ਸੈਂਡ ਰੇਤਾ ਲਿਆ ਕੇ ਅਤੇ ਇੱਕ ਟਰੱਕ ਭਾਈ ਪ੍ਰਦੀਪ ਸਿੰਘ ਇੱਥੇ ਹੈਗੇ ਸਲੋਹ ਦੇ ਵਿੱਚ, ਉਹ ਟਰੱਕ ਉਹਨਾਂ ਦੀ ਕੰਪਨੀ ਆ, ਉਹਨਾਂ ਨੇ ਇੱਕ ਰੇਤਾ ਦਾ ਟਰੱਕ ਭਰ ਕੇ ਸਟੈਂਡ ਬਾਏ ਖੜ੍ਹਾ ਕੀਤਾ ਆ ਜੇ ਹੋਰ ਲੋੜ ਪਈ। ਜੇ ਬਾਰਿਸ਼ ਪੈਣ ਲੱਗ ਪਈ, ਦੇਖੋ ਲੱਗਦਾ ਵੀ ਮੀਂਹ ਹੋਰ ਪਊਗਾ, ਇੱਥੇ ਕਾਫ਼ੀ ਵੱਡਾ ਹੜ੍ਹ ਆ ਸਕਦਾ। ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਲੋਕਾਂ ਦੇ ਘਰ ਬਚ ਜਾਣ, ਹਰ ਵਾਰ ਇਸ ਬਾਤ 'ਤੇ ਭਲੇ ਦੀ ਗੱਲ ਹੁੰਦੀ ਹੈ। ਇਹ ਸਾਨੂੰ ਸਾਰੇ ਜਾਣਦੇ ਇੱਥੇ ਜਿਹੜੇ ਗੋਰੇ ਹੋਣ ਜਾਂ ਸਿੱਖ ਹੋਣ, ਇਹ ਸਾਡਾ ਇੱਕ ਭਾਈ ਸਿੱਖ ਭਾਈ ਇੱਥੇ ਆਇਆ ਸੀਗਾ, ਕਹਿੰਦਾ ਦੱਸੋ ਕੀ ਪੀਣਾ, ਚਾਹ ਪਾਣੀ, ਹੋਰ ਚਾਹ ਅਤੇ ਕੌਫੀ ਲੈਣ ਗਿਆ ਸਾਰੇ ਸੇਵਾਦਾਰਾਂ ਲਈ। ਇੰਡੀ ਵਿਦ ਇੰਡੀ ਗੋਲ, ਅੱਛਾ ਉਹ ਸੈਂਡ ਬੈਗ ਛੱਡਣ ਗਿਆ। ਸਾਡੇ ਕੋਲ ਸਾਰੇ ਨੌਜਵਾਨ ਸਾਡੇ ਨਾਲ ਜੁੜੇ ਹੋਏ ਇੱਥੇ ਵੀ, ਕੁੜੀਆਂ ਮੁੰਡੇ ਕਾਫੀ ਸੇਵਾ ਕਰਦੇ ਅਤੇ ਆਹ ਬੰਦਾ ਲੋਕਲ ਰਹਿੰਦਾ, ਇਹ ਵੈਨ ਭਰ ਭਰ ਕੇ ਲੈ ਕੇ ਜਾ ਰਿਹਾ ਉੱਥੇ ਨੂੰ ਰੋਡ ਦੇ ਉੱਪਰ। ਸੋ ਲੋਕਾਂ ਦੇ ਘਰ ਬਚ ਜਾਣ, ਕਿਉਂਕਿ ਠੰਡ ਵੀ ਬਹੁਤ ਆ ਇੱਥੇ, ਹੁਣ ਜੇ ਮੀਂਹ ਆ ਗਿਆ ਤਾਂ ਬਹੁਤ ਹੀ ਖਰਾਬ ਕੰਮ ਹੋਊਗਾ। ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਲੋਕਾਂ ਦੇ ਘਰ ਬਚ ਜਾਣ ਹੜ੍ਹ ਤੋਂ। ਸੋ ਤੁਹਾਡਾ ਬਹੁਤ ਧੰਨਵਾਦ ਭਾਈ ਖਾਲਸਾ ਨੇ, ਤੁਸੀਂ ਪਿਆਰ ਕਰਦੇ ਹਾਂ ਅਤੇ ਮੈਂ ਇੱਕ ਹੋਰ ਬ੍ਰੋਡਕਾਸਟ ਕਰੂੰਗਾ ਜਾਂ ਅੱਜ ਜਾਂ ਕੱਲ੍ਹ ਨੂੰ ਜੋ ਦਿੱਲੀ ਦੇ ਵਿੱਚ, ਪਰ ਮੇਰਾ ਇੱਕ ਹੀ ਮੈਸੇਜ ਆ ਇੱਥੋਂ, ਅਸੀਂ ਇੱਥੇ ਇੰਗਲੈਂਡ 'ਚ ਖੜ੍ਹੇ ਹਾਂ ਭਾਈ, ਜੋ ਇਹ ਗੁੰਡਾਗਰਦੀ ਕਰਦੇ ਆ ਉੱਥੇ ਦਿੱਲੀ ਵਿੱਚ ਗੁੰਡੇ ਜਿਹੜੇ ਆਉਂਦੇ ਆ RSS ਦੇ ਜਾਂ BJP ਦੇ, ਸਾਰੇ ਆਪਣਾ ਬਚਾਅ ਰੱਖਿਓ, ਧਿਆਨ ਰੱਖਿਓ, ਇੱਕ ਦੂਜੇ ਦਾ ਖਿਆਲ ਰੱਖਣਾ। ਅਤੇ ਤੁਹਾਨੂੰ ਪਤਾ ਸਾਡੀ ਕੌਮ ਕਿੱਦਾਂ ਦੀ ਆ, ਜੇ ਸਾਡੇ ਉੱਪਰ ਕੋਈ ਹਮਲਾ ਕਰਦਾ ਤਾਂ ਅਸੀਂ ਬਰਦਾਸ਼ਤ ਨਹੀਂ ਕਰਦੇ। ਸੋ ਰਹਿਣਾ ਸ਼ਾਂਤਮਈ ਪਰ ਰਹਿਣਾ ਤਿਆਰ, ਅਤੇ ਅਸੀਂ ਹੈਗੇ ਸੰਤ ਸਿਪਾਹੀ, ਇਕੱਲੇ ਸੰਤ ਨਹੀਂ ਗੇ, ਇਹ ਚੇਤਾ ਨਹੀਂ ਭੁੱਲਣਾ, ਕਿਉਂਕਿ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਕਿਸੇ ਉੱਪਰ ਹਮਲਾ ਨਹੀਂ ਕਰਦੇ, ਕਿਸੇ ਲਈ ਸਾਡੇ ਦਿਲ 'ਚ ਕਿਸੇ ਲਈ ਜ਼ਹਿਰ ਨਹੀਂ ਗੀ। ਪਰ ਜੇ ਸਾਡੇ ਉੱਪਰ ਕੁਛ ਕਰੂਗਾ, ਸਾਡੇ ਕਿਸਾਨ ਜਾਂ ਭਰਾ ਆ, ਕਿਸਾਨ ਭੈਣਾਂ, ਸਾਡੇ ਬੱਚੇ ਆ, ਅਤੇ ਅਸੀਂ ਬਰਦਾਸ਼ਤ ਕਿੱਦਾਂ ਕਰੀਏ। ਸੋ ਸ਼ਾਂਤਮਈ ਸ਼ਾਂਤਮਈ ਸ਼ਾਂਤਮਈ, ਪਰ ਜਿਹੜਾ ਭਾਈ ਸੰਤ ਸਿਪਾਹੀ ਦਾ ਹੈਗਾ ਤਿਆਰ ਬਾਰ ਤਿਆਰ, ਉਹ ਵੀ ਅਸੀਂ ਭੁੱਲਣਾ ਨੀਗਾ।